ਤਾਂ ਚੈਸਟ ਵਿੱਚ ਬਹੁਤ ਪੇਨ ਰਹਿੰਦੀ ਆ, ਇੱਕ ਬੈਕ ਸੈਂਟਰ ਸੇਮ ਹਾਰਟ ਦੇ ਬੈਕ ਸਾਈਡ ਨੈਕ ਦੇ ਆਰਮਸ ਵਿੱਚ ਪੇਨ ਜਾਂਦੀ ਆ, ਇੱਕ ਲੋਅਰ ਬੈਕ ਦੇ ਵਿੱਚ ਪੇਨ। ਕਾਫੀ ਪ੍ਰੋਬਲਮ ਸੀ ਬੈਕ ਦੇ ਵਿੱਚ, ਇੱਕ ਤਾਂ ਵਾਈਬ੍ਰੇਸ਼ਨ ਸੀ ਬੈਕ ਦੇ ਵਿੱਚ, ਉਹ ਵੀ ਬੰਦ ਹੋ ਗਈ ਹੈ ਪਹਿਲਾਂ ਨਾਲੋਂ ਕਾਫੀ ਹੁਣ, ਤੇ ਦੂਸਰਾ ਨੈਕ ਬਹੁਤ ਜ਼ਿਆਦਾ ਸਟਿਫਨੈਸ ਸੀ, ਉਹ ਵੀ ਸਹੀ ਹੋ ਗਈ ਹੈ। ਯਾਨੀ ਕਿ ਤੁਸੀਂ ਮੇਰੇ ਚੈਸਟ ਵਿੱਚ ਬਹੁਤ ਜ਼ਿਆਦਾ ਪੇਨ ਰਹਿੰਦੀ ਸੀ, ਉਸੇ ਰਿਗਾਰਡਿੰਗ ਮੈਂ ਸਿਟੀ ਐਨਜੀਓ ਤੱਕ ਕਲਾਸ ਕਰਵਾਈ ਸੀ ਆਰ ਦੀ। ਯਾਨੀ ਕਿ ਦੈਨ ਨਾਓ ਅੱਗੇ ਨਾਲੋਂ ਬੈਟਰ, ਕਾਫੀ ਰਿਲੀਫ ਮਿਲ ਗਿਆ ਯਾਨੀ ਕਿ ਇਸ ਤੋਂ ਬਾਅਦ। ਸਪੈਸ਼ਲ ਰੀਜ਼ਨ ਕਿਉਂਕਿ ਮੈਂ ਕਾਫੀ ਪੈਸੇ ਇਨਵੈਸਟ ਕਰ ਚੁੱਕਾ ਇਸ ਦੇ ਰਿਗਾਰਡਿੰਗ ਡਾਕਟਰਸ ਦੇ ਕੋਲ, ਤੇ ਦੈਨ ਮੈਂ ਫਸਟ ਸੀਟਿੰਗ ਦੇ ਵਿੱਚ ਕਾਫੀ ਰਿਲੀਫ ਫੀਲ ਕਰ ਰਿਹਾ ਇਸ ਤੋਂ ਬੈਟਰ ਹੈ ਕਿ ਡਾਕਟਰ ਸਾਹਿਬ ਨਾਲ